ਚੱਲੀਏ ਫਿਰ ਮੰਮੀ? ਚੱਲ ਚਲੋ, ਮੈਂ ਕਹਿਣ ਡਿਆ ਵਾਂ ਠੰਡੇ ਠੰਡੇ ਘਰ ਆਈਏ, ਅਤੇ ਮੁੜ ਕੇ ਫਿਰ ਧੁੱਪ ਚੜ੍ਹ ਜਾਂਦੀ ਆ। ਆਹੋ ਚੱਲ ਫਿਰ। ਚਲੋ ਆ ਜਾਓ ਫਿਰ। ਦਾਦੀ ਜੀ ਤੁਸੀਂ ਕਿੱਥੇ ਚੱਲੇ? ਅਸੀਂ ਪੁੱਤ ਕੰਮ ਚੱਲੇ ਹਾਂ। ਦਾਦੀ ਜੀ ਮੈਂ ਵੀ ਜਾਣਾ। ਪੁੱਤ ਉੱਥੇ ਭੀੜ ਬੜੀ ਹੋਣੀ ਆ, ਬੈਂਕ ਚੱਲੇ ਹਾਂ ਆਪਾਂ, ਅਤੇ ਤੂੰ ਮੇਰੀ ਧੀ ਦੱਸ ਦੇ ਕੀ ਖਾਣਾ ਵਾ, ਤਾਂ ਲੈ ਆਵਾਂਗੇ। ਗਰਮੀ ਵਿੱਚ ਰਹੂੰਗੀ। ਉੱਠ ਜਾਓ ਵੀ, ਉਹ ਚੱਲ ਗਏ ਆ, ਉੱਠੋ ਛੇਤੀ ਕਰੋ ਵੀ। ਇੱਕ ਤੇ ਤੁਸੀਂ ਬੜਾ ਟਾਈਮ ਲਾਉਂਦੇ ਆ, ਅਸਾਓਗੇ ਮੈਨੂੰ ਲੱਗਦਾ। ਇੱਧਰ ਉਹ ਮੈਂ ਉਹ ਵੀ ਲੈ ਲਾ ਸੂਟ। ਮੰਮੀ ਜੀ ਤੁਸੀਂ ਕਿੱਥੇ ਚੱਲੇ? ਉਹ ਤਾਂ ਅਸੀਂ ਕਿਤੇ ਨਹੀਂ ਚੱਲੇ, ਮੈਂ ਨਾ ਸੂਟ ਸੀਨੇ ਦੇਣ ਚੱਲੀ ਆ ਟੇਲਰ ਦੀ ਦੁਕਾਨ ਤੇ। ਚੰਗਾ, ਤੇ ਮੈਂ ਹੁਣੇ ਆ ਜਾਣਾ ਵਾ, ਤੇ ਬੂਆ ਅੰਦਰੋਂ ਬੰਦ ਕਰ ਲਈ, ਠੀਕ ਆ? ਤੇ ਜਦੋਂ ਦਾਦੀ ਆਊਗੀ ਫੇਰ ਬੂਆ ਖੋਲਣਾ ਵਾ, ਉਦਾਂ ਜਿਹੜਾ ਮਰਜ਼ੀ ਆਏ ਬੂਆ ਨਹੀਂ ਖੋਲਣਾ, ਠੀਕ ਆ? ਆ ਜਾਓ ਛੇਤੀ, ਆ ਜਾਓ ਛੇਤੀ ਆ ਜਾਓ, ਮੈਂ ਗੇਟ ਖੋਲਾਂ। ਕੱਢੋ ਬਾਹਰ, ਮੈਂ ਚੱਪਲ ਪਾਵਾਂ, ਇੱਥੇ ਪਈ ਹੋਣੀ ਆ ਕਿਤੇ। ਹਾਏ ਜੁੱਤੀ ਇੱਥੇ ਵੀ ਹੈਨੀ ਹੈਗੀ, ਉਹ ਹੀ ਪਾ ਲੈਂਦੀ ਹਾਂ। ਭਾਜੀ ਤੁਸੀਂ ਕਿੱਥੇ ਚੱਲ ਚੱਲੇ ਆ, ਮੋਟਰਸਾਈਕਲ ਬਾਹਰ ਕੱਢਣ ਡੇ ਆ? ਜਾਣਾ ਕਿੱਥੇ ਅਸੀਂ? ਇਹਨਾਂ ਨੂੰ ਮੈਂ ਕਹਿਣ ਡਈ, ਮੈਂ ਕਿਹਾ ਗੰਦਾ ਵੇਖੋ ਕਿੰਨਾ ਹੋਇਆ ਵਾ, ਪਰਸੋਂ ਦੀ ਬਾਰਿਸ਼ ਪਈ ਤੇ ਚਿੱਕੜ ਵੇਖ ਉੱਤੇ ਕਿੱਦਾਂ ਜੰਮਿਆ। ਇਹਨਾਂ ਨੂੰ ਮੈਂ ਕਹਿਣੀ, ਮੈਂ ਜਾ ਧੋਆ ਲਿਆਓ ਜਾ ਕੇ। ਅੱਛਾ ਅੱਛਾ, ਆਹੋ ਚਲੋ ਠੀਕ ਆ, ਮੇਰਾ ਤੇ ਫੋਨ ਰਹਿ ਗਿਆ, ਕਰ ਮੈਂ ਲੈਣ ਆਇਆ ਸੀ। ਅੱਛਾ ਚਲੋ ਠੀਕ ਆ ਭਾਜੀ, ਧਵਾ ਲਿਆਓ ਤੁਸੀਂ। ਹੈ ਚੰਗੀ ਤਰ੍ਹਾਂ ਕਰਾ ਕੇ ਆਇਓ ਸਾਫ ਜਿਹਾ। ਹਾਏ ਵੇਖਣ ਮਹਾ ਹੀ ਬਚੇ ਨੂੰ, ਇੱਕ ਤੇ ਇਹ ਗੱਡੀ ਨਾ ਕਦੀ ਕੋਈ ਚੀਜ਼ ਭੁੱਲ ਜਾਂਦਾ ਆ, ਇਹਦਾ ਵੀ ਦਿਮਾਗ ਇੱਦਾਂ ਦਾ ਹੀ ਆ। ਚੱਲ ਤੁਸੀਂ ਕਰੋ ਸਟਾਰਟ, ਮੈਂ ਫਟਾਫਟ ਬੈਗ ਲੈ ਆਵਾਂ। ਮੰਮੀ ਜੀ ਤੁਸੀਂ ਸਾਰੇ ਚੱਲ ਚੱਲੇ ਆ, ਦਾਦੀ ਵੀ ਨਹੀਂ ਘਰ ਹੈਗੇ, ਤੁਸੀਂ ਕਿੱਥੇ ਚੱਲੇ ਆ? ਮੇਰਾ ਵੀ, ਮੈਂ ਇਕੱਲੀ ਘਰੇ ਰਹੀ ਨਹੀਂ ਆ। ਮੇਰੀ ਗੱਲ ਸੁਣ, ਤੈਨੂੰ ਮੈਂ ਕਿਹਾ ਨਾ ਵੀ ਮੈਂ ਛੇਤੀ ਆ ਜਾਣਾ ਵਾ, ਦਾਦੀ ਵੀ ਆਉਣ ਵਾਲੀ ਆ, ਕਿਤੇ ਨੀ ਤੈਨੂੰ ਕੋਈ ਚੁੱਕ ਕੇ ਲੈ ਚੱਲਿਆ ਇੱਥੋਂ। ਉਹ ਵਾਲਾ ਬੂਹਾ ਬੰਦ ਕਰ, ਤੇ ਆ ਬਾਹਰਲਾ ਵੀ ਗੇਟ ਅੰਦਰੋਂ ਬੰਦ ਕਰ, ਠੀਕ ਆ? ਆਪਣੇ ਘਰ ਨਹੀਂ ਡਰੀਦਾ ਹੁੰਦਾ, ਆ ਜਾ ਉਹ ਬੂਹਾ ਬੰਦ ਕਰ ਲਾ ਨਾਲੇ। ਚਲ ਆ ਗੇਟ ਕਰ ਬੰਦ ਅੰਦਰੋਂ। ਰਾਜਗੁਰੂ ਪੁੱਤ ਆਪਣਾ ਖਿਆਲ ਰੱਖੀ, ਚੰਗਾ ਬੂਹੇ ਮਾਰ ਕੇ ਰੱਖੀ, ਚੰਗਾ ਜਾ ਫਿਕਰ ਨਾ ਕਰੀ। ਚਲੋ ਛੇਤੀ ਕਰੋ ਜੀ।
ਕੀ ਗੱਲ ਹੋ ਗਈ ਆ? ਇਹਨੂੰ ਕਾਹਤੋਂ ਬੰਦ ਕਰਤਾ ਈ ਓ? ਉੱਤੋਂ ਗਲੀ ਦੇ ਵਿੱਚ ਖਿਲਾਰ ਕੇ ਰੱਖਦਾ ਵਾ। ਚੱਲ ਸੁਣ ਮੇਰੀ, ਅਸੀਂ ਚੱਲ ਤੇ ਚੱਲੇ ਹਾਂ, ਅਸੀਂ ਚੱਲੇ ਹਾਂ ਜਿੱਥੇ ਉੱਥੇ ਉਹਨਾਂ ਬੈਂਕ ਦੇ ਵਿੱਚ ਜਾਣਾ ਵਾ, ਤਾਂ ਅਸੀਂ ਉੱਥੇ ਜਾਣਾ ਇਕੱਠਿਆਂ ਨੇ, ਇੱਕੋ ਬੈਂਕ 'ਚ ਇਕੱਠੇ ਹੋ ਜਾਣਾ। ਹਾਏ ਓ ਮੇਰੇ ਰੱਬਾ, ਤੁਸੀਂ ਮਾੜੇ ਮੋਟੇ ਪੜ੍ਹੇ ਲਿਖੇ ਹੈਗੇ ਆ ਕਿ ਨਹੀਂ? ਤੁਸੀਂ ਬੈਂਕ 'ਚ ਕੀ ਲੈਣ ਜਾਣਾ ਵਾ? ਸਾਡੇ ਕੋਲ ਤਾਂ ਏਟੀਐਮ ਕਾਰਡ ਆ, ਅਸੀਂ ਤਾਂ ਹੋਰ ਕਿਤੇ ਵੀ ਜਾ ਕੇ ਕਢਾ ਸਕਦੇ ਹਾਂ। ਉਹ ਜਾਊਗਾ, ਤੁਸੀਂ ਵੀ ਕਰੋ ਸਟਾਰਟ, ਇਹਨੂੰ ਕੋ ਹਾਲ ਨਹੀਂ ਤੁਹਾਡਾ ਵੀ। ਗਲੀ 'ਚ ਖਿਲਾਰ ਕੇ ਰੱਖਤਾ ਵਾ। ਮੇਰੀ ਗੱਲ ਸੁਣ ਲਓ, ਜੇ ਕਿਤੇ ਤੁਹਾਡਾ ਮੋਟਰਸਾਈਕਲ ਨਾ ਨਾ ਖਰਾਬ ਹੋਇਆ ਹੁੰਦਾ ਰਾਹ ਦੇ ਵਿੱਚ, ਇਹਨੇ ਵੀ ਖਰਾਬ ਕੀਤਾ ਸਾਨੂੰ, ਹੁਣ ਨੂੰ ਅਸੀਂ ਪੈਸੇ ਕਢਾ ਕੇ ਕਦੇ ਦੇ ਨਿਕਲ ਗਏ ਹੋਣਾ ਸੀ। ਛੇਤੀ ਕਰੋ, ਹੁਣ ਇਹਨਾਂ ਨੇ ਆਹ ਬੈਂਕ 'ਚ ਜਾਣਾ ਨਾ, ਅਸੀਂ ਪਰਲੇ ਪਾਸੇ ਹੋਈ ਏਟੀਐਮ 'ਚ ਚੱਲ ਜਾਂਦੇ ਹਾਂ। ਚੱਲ ਛੇਤੀ ਕਰੋ। ਚੱਲ ਬਾਬਾ। ਸ਼ੁਕਰ ਆ ਕੰਮ ਤੇ ਹੋ ਗਿਆ ਟਾਈਮ ਨਾ, ਛੇਤੀ ਕਰ ਹੁਣ ਇੱਥੋਂ ਨਿਕਲੀਏ। ਮੰਮੀ ਇਹ ਕਿੱਦਾਂ ਹੋ ਗਿਆ, ਪੈਸੇ ਕਿੱਥੇ ਚੱਲ ਗਏ ਸਾਰੇ? ਮੈਨੂੰ ਤੇ ਸਮਝ ਨਹੀਂ ਲੱਗੀ ਕੁਝ। ਮੰਮੀ ਇਹ ਬਣ ਕੀ ਡਿਆ ਵਾ? ਅਸੀਂ ਅਜੇ ਉਦੋਂ ਚੈੱਕ ਕਰਾ ਕੇ ਗਏ ਆ, ਵਿੱਚ 7-8 ਲੱਖ ਸ਼ੋ ਕੀਤਾ ਸੀ। ਬਬਲੋ ਮੈਨੂੰ ਤਾਂ ਕੁਛ ਨਹੀਂ ਸਮਝ ਲੱਗਣ ਡਈ। ਮੰਮੀ ਹੁਣ ਫਿਰ ਕਰਨਾ ਕੀ ਆ? ਹੈਂ ਮੰਮੀ ਜੀ, ਉਹ ਆਹ ਤੇ ਕਿਸੇ ਨੇ ਸਾਰੇ ਪੈਸੇ ਕਢਾ ਲਏ ਸਾਡੇ, ਆਹ ਵੇਖੋ। ਤਾਂਹੀਓ ਅੰਦਰ ਮੈਨੇਜਰ ਕਹਿਣ ਡਿਆ ਸੀ ਉਹ ਤੁਹਾਡੇ ਅਕਾਊਂਟ 'ਚ ਤਾਂ ਪੈਸੇ ਹੈ ਨਹੀਂ, ਮੈਂ ਤੁਹਾਨੂੰ ਕੀ ਕੱਢ ਕੇ ਦੇਵਾਂ? ਉਹ ਹੁਣ ਕਰੀਏ ਤੇ ਕਰੀਏ ਕੀ, ਸਾਡਾ ਡੈਬਿਟ ਕਾਰਡ ਤੇ ਭਾਜੀ ਕੋ ਹੀ। ਮੈਂ ਫੋਨ ਲਾਉਣਾ ਮੰਮੀ, ਤੁਸੀਂ ਇੱਕ ਮਿੰਟ ਇੱਦਾਂ ਨਾ ਕਰੋ, ਇੱਥੇ ਬਹਿ ਜਾਓ ਆਣ ਕੇ, ਇੱਥੇ ਬੈਠੋ ਮੰਮੀ, ਇੱਥੇ ਬੈਠੋ, ਇੱਥੇ ਬੈਠੋ, ਆ ਫੜਿਓ। ਮੈਂ ਵਿਪਨ ਵੀਰ ਨੂੰ ਫੋਨ ਲਾਉਣਾ ਵਾ ਤੇ ਪੁੱਛਦਾ ਵਾਂ। ਮੰਮੀ ਵੀਰ ਦਾ ਤੇ ਸੋਚੋ ਆਫ ਵਾ। ਚੱਲ ਘਰ ਚੱਲਦੇ ਆ। ਖਲੋਜੋ, ਮੈਂ ਭਾਬੀ ਨੂੰ ਲਾਉਣਾ ਘਰ, ਉਹਨਾਂ ਨੂੰ ਪੁੱਛਦਾ ਵਾਂ। ਮੰਮੀ ਭਾਬੀ ਫੋਨ ਨਹੀਂ ਚੁੱਕਣ ਡਿਆ ਗੇ, ਹੁਣ ਫਿਰ ਕੀ ਕਰੀਏ? ਮੇਰੇ ਤੇ ਦਿਲ ਨੂੰ ਕੁਛ ਹੋਈ ਜਾਣ ਡਿਆ ਵਾ। ਪਰ ਮੰਮੀ ਜੀ ਆਹ ਸਾਡੇ ਇੰਨੇ ਪੈਸੇ ਕਿੱਥੇ ਚੱਲ ਗਏ ਤੇ ਆਹ ਮੈਸੇਜ ਕਿੱਧਰੋਂ ਆ ਗਿਆ? ਸਾਡਾ ਏਟੀਐਮ ਕਾਰਡ ਕਿਹਨੇ ਲੈ ਤਾਂ ਨਹੀਂ ਲਿਆ? ਇਹ ਤੇ ਭਾਜੀ ਕੋਲ ਹੀ। ਤਾਂ ਤੂੰ ਏਟੀਐਮ ਕਾਰਡ ਲੈ ਕੇ ਆਉਣਾ ਹੈ ਨਾ। ਉਹ ਮੰਮੀ ਮੈਨੂੰ ਇਹ ਸੀ ਕਿ ਆਪਾਂ ਕਾਪੀ ਤੋਂ ਕਢਾਉਣੇ ਆ, ਮੈਨੂੰ ਕੀ ਸੀ ਮੈਂ ਤੁਹਾਨੂੰ ਨਾਲ ਲੈ ਕੇ ਆਇਆ ਵਾਂ ਤੇ ਇਕੱਠੇ ਕਢਾ ਲਾਂਗੇ ਆਪਾਂ, ਹੁਣ ਫਿਰ ਕੀ ਕਰੀਏ? ਚਲੋ ਚੱਲੀਏ ਘਰ ਨੂੰ। ਪੱਕਾ ਵਿਪਨ ਕੋਈ ਆ? ਹੈ ਤੇ ਵਿਪਨ ਭਾਜੀ ਕੋਈ, ਹੁਣ ਇਹ ਨਹੀਂ ਪਤਾ ਹੁਣ ਵਿਪਨ ਭਾਜੀ ਨੇ ਸੋਟ ਨਾ ਲਿਆ ਹੋਵੇ ਕਿਤੇ, ਪਰ ਉਹਦਾ ਕੋਡ ਕਿੱਦਾਂ ਕੋਈ ਵੇਖ ਸਕਦਾ ਵਾ। ਚਲੋ ਆਓ ਚੱਲੀਏ ਘਰ ਨੂੰ, ਉੱਥੇ ਜਾ ਕੇ ਵੇਖਨੇ ਕੀ ਬਣਦਾ ਵਾ। ਮੰਮੀ ਤੁਸੀਂ ਹੌਸਲਾ ਨਾ ਹਾਰੋ,
ਕੋਈ ਗੱਲ ਨਹੀਂ, ਆਪਾਂ ਨਾ ਜਾ ਕੇ ਤੇ ਵਿਪਨ ਵੀਰ ਨਾਲ ਗੱਲ ਕਰਦੇ ਹਾਂ ਇੱਕ ਵਾਰੀ, ਇਹ ਪੈਸੇ ਗਏ ਕਿੱਥੇ ਮੰਮੀ? ਮੈਨੂੰ ਟੈਨਸ਼ਨ ਬੜੀ ਹੋਣ ਡਈ ਵੈਸੇ, ਆ ਫੜੋ ਫੋਨ। ਇੱਕ ਮਿੰਟ ਇੱਥੇ ਸੋਨੇ ਭਾਈ ਦੁਕਾਨ ਤੇ ਖਲਾ ਰਹੇ। ਹੁਣ ਕੀ ਗੱਲ ਹੋ ਗਈ ਆ? ਆ ਜਾਓ ਦੱਸ ਦਿੰਨੀ ਆ, ਆ ਜਾਓ। ਸਤਿ ਸ਼੍ਰੀ ਅਕਾਲ ਬਾਜੀ। ਸਤਿ ਸ਼੍ਰੀ ਅਕਾਲ ਬਾਜੀ। ਉਹ ਛੋਟਾ ਬੈਗ ਮਿਲੇਗਾ? ਹਾਂਜੀ, ਕਿਹੜਾ ਸਾਈਡ ਗੇਟ ਤੇ ਜਿਹੜਾ? ਹਾਂਜੀ ਸਾਈਡ ਗੇਟ ਵਿਖਾਲ ਦਿਓ, ਜਿੱਦਾਂ ਦਾ ਆ ਪਿੱਛੇ ਟੰਗਿਆ ਇਹੋ ਹੀ ਵਿਖਾਲ ਦਿਓ ਭਾਵੇਂ। ਹਲੋ, ਇਹ ਵਧੀਆ ਹੈਗਾ ਜੀ, ਪਿਓਰ ਲੈਦਰ ਦਾ ਜੀ। ਉਹ ਠੀਕ ਹੈ ਜੀ। ਹਾਂਜੀ, ਕੰਪਨੀ ਦਾ ਬ੍ਰਾਂਡ ਹੈ। ਅੱਛਾ, ਠੀਕ ਹੈ ਨਾ ਇਹ? ਠੀਕ ਆ। ਕਿੰਨੇ ਦਾ ਭਾਜੀ ਇਹ? ਦੀਦੀ ਹੈਗਾ ਜੀ, ਵੇਚਦੇ 650 ਦਾ, ਤੁਹਾਨੂੰ 550 ਲੱਗ ਜਾਏਗਾ। ਘੱਟ ਨਹੀਂ ਕਰਨੇ ਭਾਜੀ? ਜਨਵਰੀ ਚ ਮੰਗੇ ਜੇ ਤੁਹਾਡੇ ਕੋਲ, ਬਿਲਕੁਲ ਸਹੀ ਜੇ। ਚਲ 500 ਰੁਪਏ ਦੇ ਦਿਓ। ਠੀਕ ਹੈ ਭਾਜੀ। ਠੀਕ ਹੈ ਦੀਦੀ, ਕੋਈ ਨਾ ਲਿਫਾਫਾ ਲੈ ਲਓ। ਨਹੀਂ ਕੋਈ ਨਹੀਂ, ਇਹ 'ਚ ਪਾ ਲੈਣਾ ਸੀ ਬੈਗ। ਠੀਕ ਹੈ ਜੀ। ਚਲੋ ਛੇਤੀ ਕਰੋ, ਹੁਣ ਨਿਕਲੀਏ ਇੱਥੋਂ। ਹਾਏ, ਮੇਰੀ ਮੰਮੀ ਪਤਾ ਨਹੀਂ ਕਿੱਥੇ ਚਲ ਗਏ ਆ, ਮੈਂ ਤੇ ਇਕੱਲੀ ਕਦੀ ਘਰ 'ਚ ਰਹੀ ਵੀ ਨਹੀਂ ਆ, ਦਾਦੀ ਵੀ ਨਹੀਂ ਮੈਨੂੰ ਲੈ ਕੇ ਗਏ। ਖਲਾਰੇ ਖਲਾਰੇ ਇੱਥੇ ਚਲੋ। ਹਾਏ ਰੱਬਾ, ਥੱਕ ਹੀ ਗਏ ਆ। ਹਾਏ ਮੇਰੀ ਗੱਲ ਸੁਣੋ, ਪੈਸੇ ਤੇ ਆਪਾਂ ਕਢਾ ਲਏ ਆ, ਪਰ ਹੁਣ ਜਾਣਾ ਕਿੱਥੇ ਆ, ਇਹਦਾ ਕੁਝ ਸੋਚਿਆ ਵਾ? ਹੁਣ ਲੱਗਾ ਪਤਾ, ਇਹ ਗੱਲ ਘਰੋਂ ਨਿਕਲਣਾ ਸੋਚ ਰਹੀ ਸੀ ਨਾ ਪਹਿਲਾਂ, ਉਦੋਂ ਤੈਨੂੰ ਬੜਾ ਚਾਹ ਸੀ ਭੱਜ ਗਿਆ ਪਹਿਲਾਂ ਪੈਸੇ ਕਢਾ ਲਈਏ। ਸਭ ਕੋਲ ਪੈਸਾ ਨਹੀਂ ਹੁੰਦਾ, ਬੜਾ ਕੁਝ ਰੱਖਣਾ ਪੈਂਦਾ ਵਾ। ਨਹੀਂ ਗੱਲਾਂ ਤਾਂ ਤੁਸੀਂ ਏਦਾਂ ਕਰਨ ਡੇ ਹੋ ਜਿੱਦਾਂ ਮੈਂ ਇਕੱਲਾ ਆਪਣੇ ਵਾਸਤੇ ਕੀਤਾ ਵਾ, ਤੁਸੀਂ ਵੀ ਤੇ ਨਾਲੇ ਹੀ ਹੋ, ਮੌਜ ਵੀ ਤਾਂ ਤੁਸੀਂ ਕਰਨੀ ਬਾਅਦ ਚ। ਇਹ ਮੌਜਾ ਨਹੀਂ ਹੁੰਦਾ ਕਿਸੇ ਸਿਰ ਤੇ ਪੈਸੇ ਦੇ ਐਸ਼ ਕਰਨੇ, ਉਹ ਜਿਹੜਾ ਆਪਣੇ ਕਮਾਏ ਪੈਸੇ ਤੇ ਮੌਜਾ ਹੁੰਦੀਆਂ ਵਾ। ਬਣਾਉਣ ਵਾਲੇ ਹੁਣ ਮੈਨੂੰ ਬੁਰਾ ਕਰ, ਹੁਣ ਰਹਿਣ ਦਾ ਹੀ ਲਾ ਕੋਈ, ਹੁਣ ਇਕੱਲਾ ਤੈਨੂੰ ਰਹਿਣ ਦਾ ਨਹੀਂ, ਹੁਣ ਤੈਨੂੰ ਬੜਾ ਕੁਝ ਚੇਤੇ ਆਉਣਾ ਬਾਕੀ, ਕਿੱਦਾਂ ਘਰ ਤੋਂ ਬਿਨਾਂ ਰਹੀਦਾ ਵਾ। ਚਲੋ ਠੀਕ ਆ ਠੀਕ ਆ, ਬਹੁਤੀਆਂ ਗੱਲਾਂ ਨਾ ਸੁਣਾਓ ਮੈਨੂੰ, ਬਥੇਰੇ ਹੋਟਲ ਆ, ਬਥੇਰੇ ਰੈਸਟੋਰੈਂਟ ਹੈਗੇ ਆ, ਚਲੋਗਾ ਉੱਥੇ ਰਹਿ ਲਾਂਗੇ ਜਾ ਕੇ। ਹੋਟਲਾਂ ਬੜਾ ਚਾਹ ਨਾ ਤੈਨੂੰ, ਹੋਟਲਾਂ ਰਹਿਣਾ ਸੌਖਾ ਨਹੀਂ ਆ, ਜਦੋਂ ਕਿਰਾਏ ਭਰੇ ਪੈਂਦੇ ਆ ਨਾ ਜਾਨ ਨਿਕਲ ਜਾਂਦੀ ਆ, ਇਹ ਘਰ ਹੀ ਆ ਜਿਹੜਾ ਬਿਨਾਂ ਰੈਂਟ ਤੋਂ ਅਸੀਂ ਰਹੀ ਜਾਂਦੇ ਆ। ਉਹ ਕੋਈ ਗੱਲ ਨਹੀਂ, ਤੁਹਾਨੂੰ ਮੈਂ ਸੇਵਿੰਗ ਕਰਕੇ ਵਿਖਾਉਂਗੀ ਇੱਥੋਂ, ਚਲੋ ਤੁਸੀਂ ਵੱਡੀ ਤੂੰ ਸੇਵਿੰਗ ਕਰਨ ਵਾਲੀ। ਪਤਾ ਕੀ ਹੋਇਆ ਵਾ, ਕਿਉਂ ਰੋਣ ਡਈ ਆ? ਦਾਦੀ ਜੀ, ਮੈਨੂੰ ਕੱਲੀ ਨੂੰ ਘਰ ਡਰ ਬੜਾ ਲੱਗਾ ਸੀ। ਕੱਲੀ ਨੂੰ ਡਰ ਲੱਗਣ ਡਿਆ? ਰਾਜਵੀਰ ਮੰਮੀ ਤੇਰੀ ਕਿੱਥੇ ਗਏ ਆ, ਤੇ ਵਿਪਨ ਵੀਰ ਕਿੱਥੇ ਗਿਆ ਵਾ? ਉਹ ਪਤਾ ਨੀ ਕਿੱਥੇ ਗਏ ਆ, ਇੱਕ ਕਿੱਟ ਰਹਿ ਕੇ ਗਏ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਕਿੱਥੇ ਚੱਲੇ ਹੋ, ਆਂਦੇ ਆਪਾਂ ਟੇਲਰ ਕੋ ਸੂਟ ਸੀਨੇ ਦੇਣ ਚੱਲੇ ਆ। ਮੰਮੀ ਜੀ ਟੇਲਰ ਕੋ ਸੂਟ ਸੀਨੇ ਦੇਣ ਗਏ ਤੇ ਸਾਡੇ ਹੁੰਦਿਆਂ ਕਿਉਂ ਨਹੀਂ ਗਈ, ਬਾਅਦ ਚ ਗਈ ਏ? ਮੈਨੂੰ ਕੀ ਪਤਾ, ਇਹਨੂੰ ਹੀ ਪਤਾ ਹੋਊਗਾ, ਪਰ ਮੰਮੀ ਭਾਬੀ ਇਹਨੂੰ ਕਿਉਂ ਨਹੀਂ ਨਾਲ ਲੈ ਕੇ ਗਏ, ਜੇ ਗਏ ਸੀ ਤੇ ਦੱਸ ਇੰਨੀ ਲਾਪਰਵਾਹੀ ਵਰਤੀ ਉਹਨਾਂ ਨੇ, ਵਿਚਾਰੀ ਰਾਜਵੀਰ ਇਕੱਲੀ ਘਰ ਵਾ। ਮੰਮੀ ਉੱਤੋਂ ਫੋਨ ਵੀ ਨਹੀਂ ਚੁੱਕਣ ਡੇ ਵੀਰ, ਮੈਂ ਤੇ ਬੈਂਕ ਵਿੱਚ ਵੀ ਲਾਇਆ ਸੀ। ਰਾਜਵੀਰ ਪਹਿਲਾਂ ਇਹ ਦੱਸ ਵੀ ਉਹ ਗਏ ਕਦੋਂ ਕਦੇ ਆ।
ਜਦੋਂ ਤੁਸੀਂ ਫੋਨ ਲੈਣ ਨਹੀਂ ਆਏ ਉਦੋਂ ਤੁਹਾਡੇ ਪਿੱਛੇ ਚੱਲ ਗਏ ਸੀ। ਮੰਮੀ ਜੀ ਉਹ ਜਦੋਂ ਮੇਰਾ ਫੋਨ ਇੱਥੇ ਰਹਿ ਗਿਆ ਸੀ ਉਹ ਉਦੋਂ ਤੇ ਵੀਰ ਕਹਿਣ ਡਿਆ ਮੈਂ ਮੋਟਰਸਾਈਕਲ ਤੇ ਫੋਨ ਚੱਲਾ ਵਾਂ। ਮੰਮੀ ਤੁਹਾਨੂੰ ਝੂਠ ਬੋਲਣ ਦੇ ਸੀ। ਉਦੋਂ ਚੱਲ ਗਏ ਸੀ? ਹਾਂਜੀ। ਲੈ ਦੱਸ ਪਰ ਮੰਮੀ ਜੀ ਉਹ ਗਏ ਕਿੱਥੇ ਹੋਣਗੇ? ਇਹ ਤੇ ਕਹਿੰਦੀ ਸੂਟ ਸਵਾਉਣ ਗਏ ਆ, ਏਦਾਂ ਕਿੱਦਾਂ ਹੋ ਸਕਦਾ ਵਾ? ਬੱਬਲੂ ਚਾਚੂ ਉਹ ਮੈਨੂੰ ਬਸ ਇਹੀ ਕਹਿ ਕੇ ਗਏ ਸੀ ਵੀ ਆਪਾਂ ਕੱਪੜੇ ਸੀਨ ਦੇਣ ਚੱਲੇ ਆ। ਮੰਮੀ ਜੀ ਇਹ ਕੀ ਗੱਲ ਹੋਈ, ਸਾਡੇ ਸਾਹਮਣੇ ਤੇ ਨਾਂ ਨਹੀਂ ਲਿਆ ਭਾਬੀ ਨੇ। ਦਾਦੀ ਜੀ ਅਲਮਾਰੀ ਵੀ ਸਾਰੀ ਸੂਟਾਂ ਨਾਲ ਖਾਲੀ ਹੋ ਗਈ, ਉਹਨਾਂ ਨੇ ਕਿੱਟ ਕਾਲੀ ਕਿੱਟ ਚ ਪਾਏ ਕਿੱਡੀ ਵੱਡੀ ਜਿਹੜੀ। ਮੰਮੀ ਬਾਕੀ ਸੂਟ ਉਹਨਾਂ ਨੇ ਕੀ ਕਰਨ ਨੂੰ ਨਾਲ ਲੈ ਕੇ ਜਾਣੇ ਸੀ, ਉਹ ਨਾਲੇ ਏਡੀ ਵੱਡੀ ਕਿੱਟ ਕੀ ਕਰਨ ਨੂੰ ਖੜਨੀ ਸੀ? ਮੰਮੀ ਜੀ ਕਿਤੇ ਉਹ ਗਲਤ ਨਹੀਂ ਹੋ ਗਈ ਜਿਹੜੀ ਆਪਾਂ ਰਾਹ ਦੇ ਵਿੱਚ ਸੋਚਦੇ ਆਉਣ ਡੇ ਸੀ? ਮੰਮੀ ਮੈਨੂੰ ਤੇ ਸ਼ੱਕ ਸੱਚੀ ਲੱਗਣ ਡਿਆ ਵਾ ਕਿ ਉਹੋ ਹੀ ਗੱਲ ਹੋਈ ਆ। ਬਬਲੂ ਫੋਨ ਲਾ ਵਾ ਲੈ ਇੱਕ ਵਾਰੀ ਫੇਰ ਵਿਪਨ ਨੂੰ, ਕੀ ਤਾਂ ਚੁੱਕ ਹੀ ਲੈਣ। ਮੰਮੀ ਅੱਗੇ ਜਦੋਂ ਮੈਂ ਬੈਂਕ ਵਿੱਚ ਸੀ ਉਦੋਂ ਤੇ ਮੈਂ ਫੋਨ ਲਾ ਕੇ ਵੇਖਿਆ ਸੀ ਉਹਨਾਂ ਨੂੰ, ਉਦੋਂ ਤੇ ਭਾਬੀ ਜੀ ਦਾ ਲੱਗ ਗਿਆ ਸੀ ਪਰ ਚੁੱਕਿਆ ਨਹੀਂ ਸੀ, ਤੇ ਵਿਪਨ ਵੀ ਇੱਦਾਂ ਸੋਚੋ ਫੋਨ ਡਿਆ ਸੀ। ਨਹੀਂ ਮੰਮੀ ਜੀ ਹੁਣ ਤੇ ਪੂਜਾ ਭਾਬੀ ਵਾਲਾ ਫੋਨ ਵੀ ਸੋਚ ਆਫ ਹੋ ਗਿਆ ਵਾ। ਦਾਦੀ ਜੀ ਮੰਮੀ ਪਾਪਾ ਕਿੱਥੇ ਚੱਲ ਗਏ ਆ? ਰਾਜਵੀਰ ਬਾਊ ਉਹ ਤੇ ਚੱਲ ਗਏ ਉਹਨਾਂ ਨੇ ਜਿੱਥੇ ਜਾਣਾ ਸੀ। ਪੁੱਤ ਜੇ ਉਹ ਇਦਾਂ ਦੀ ਵਿਪਨ ਥੋੜੀ ਇਦਾਂ ਕਰ ਸਕਦਾ ਸਾਡੇ ਨਾਲ। ਮੰਮੀ ਜੀ ਤੁਹਾਨੂੰ ਨਹੀਂ ਪਤਾ ਉਹ ਪੈਸਾ ਕੀ ਕੁਝ ਨਹੀਂ ਕਰਾ ਦਿੰਦਾ, ਤੁਸੀਂ ਸਮਝੋ ਮੇਰੀ ਗੱਲ ਨੂੰ। ਉਹ ਸਾਡਾ ਏਟੀਐਮ ਕਾਰਡ ਵੀ ਵੀਰ ਹੋਣਾ ਕੋਈ ਸੀ ਤੇ ਵੀਰ ਨੇ ਲਿਆ ਕੇ ਭਾਬੀ ਜੀ ਨੂੰ ਫੜਾਇਆ ਸੀ, ਇੰਨਾ ਮੈਨੂੰ ਪਤਾ ਵਾ। ਵੈਸੇ ਮੰਮੀ ਜੀ ਜਿਨ੍ਹਾਂ ਨੂੰ ਆਪਣੇ ਬੱਚੇ ਦਾ ਤਰਸ ਨਹੀਂ ਆਇਆ ਹੈ ਉਹਨਾਂ ਨੇ ਸਾਡਾ ਤਰਸ ਕਿੱਥੋਂ ਕਰਨਾ ਸੀ? ਮੰਮੀ ਜੀ ਵੈਸੇ ਇੱਕ ਗੱਲ ਆ, ਬੰਦੇ ਨੂੰ ਇੰਨਾ ਵੀ ਪੱਥਰ ਦਿਲ ਨਹੀਂ ਹੋਣਾ ਚਾਹੀਦਾ ਜਿਹਨੂੰ ਆਪਣੇ ਬੱਚਿਆਂ ਤੋਂ ਸਿਵਾ ਜਾਂ ਆਪਣੀ ਫੈਮਿਲੀ ਤੋਂ ਸਿਰਫ ਪੈਸੇ ਦਿਖਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਤੇ ਕਿੱਦਾਂ ਦਾ ਲੱਗਾ ਤੁਹਾਨੂੰ ਇਹ ਵਾਲਾ ਐਪੀਸੋਡ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਧਰ ਜਿਨ੍ਹਾਂ ਨੇ ਪਵਾੜੇ ਪਾਏ ਆ ਭਾਬੀ ਸਾਡੇ ਹੈ ਬਾਕੀ ਬਹੁਤ ਜਾਣੇ ਕਮੈਂਟ ਕਰਨ ਡੇ ਸੀ ਵੀ ਹੁਣ ਸਟੋਰੀ ਨੂੰ ਐਂਡ ਕਰੋ ਐਂਡ ਕਰੋ ਹਨਾ, ਤੇ ਐਂਡ ਤੇ ਆਪਾਂ ਕਾਫੀ ਚਿਰ ਦਾ ਉਦੋਂ ਕਰ ਦੇਣਾ ਸੀ, ਪਰ ਇਹ ਕਿ ਸਾਨੂੰ ਉਹ ਜਿੱਦਾਂ ਕਹਿੰਦੇ ਹੁੰਦੇ ਨਾ ਉਹ ਥੋਟ ਜਿਹਾ ਆ ਗਿਆ ਸੀ ਇੱਕ ਵੀ ਅੱਗੇ ਵੀ ਸਟੋਰੀ ਨੂੰ ਤੋਰੀਏ, ਤੇ ਉਹ ਫਿਰ ਆਪਾਂ ਕੰਟੀਨਿਊ ਜਿਹਾ ਥੋੜ੍ਹਾ ਜਿਹਾ ਰਾਤਾ। ਬਾਕੀ ਹੁਣ ਇੱਥੇ ਸਾਨੂੰ ਲੱਗਿਆ ਕਿ ਐਂਡ ਕਰਨਾ ਚਾਹੀਦਾ ਤੇ ਆਪਾਂ ਐਂਡ ਕਰ ਵੀ ਦਿੱਤਾ ਵਾ, ਤੁਸੀਂ ਵੇਖ ਹੀ ਚੁੱਕੇ ਹੋ ਸਟੋਰੀ ਨੂੰ। ਤੇ ਬਾਕੀ ਨਾ ਕਈ ਮੈਸੇਜ ਕਰਨ ਡੇ ਮੈਂ ਨਾ ਵੇਖੇ ਆ ਕਮੈਂਟ ਕੀਤੇ ਕਈਆਂ ਨੇ ਵੀ ਆਹ ਕੀ ਗੱਲ ਹੋਈ ਤੁਸੀਂ ਐਂਡ ਕਰਤਾ ਵਾ ਜਾਂ ਪੂਜਾ ਨੇ ਫਿਰ ਇਹੋ ਕੰਮ ਕਰਤੇ ਆ ਹਨਾ। ਆਪਾਂ ਪਿਛਲੇ ਤੋਂ ਪਿਛਲੇ ਪਾਰਟ ਦੇ ਵਿੱਚ ਨਾ ਇਹ ਚੀਜ਼ ਆਪਾਂ ਮੈਂਸ਼ਨ ਕਰ ਦਿੱਤੀ ਸੀ ਕਿ ਜਿਹੜਾ ਇਸ ਚੀਜ਼ ਵਿੱਚ ਪਿਆ ਹੋਵੇ ਜਿਹੜਾ ਚਲਾਕੀਆਂ ਕਰਨ ਚ ਪਿਆ ਹੋਵੇ ਨਾ ਉਹ ਫਿਰ ਕਦੀ ਬਾਜ ਨਹੀਂ ਆਉਂਦਾ ਹਨਾ, ਤੇ ਬਹੁਤ ਘਰਾਂ ਦੀ ਇਹ ਜਿਹੜੀ ਆ ਹੈਗੀ ਆ ਸਥਿਤੀ। ਇਸ ਕਰਕੇ ਆਪਾਂ ਇਹ ਚੀਜ਼ ਕੀਤੀ ਆ ਕਿ ਉਹ ਦੁਬਾਰਾ ਹੀ ਅਸੀਂ ਤਾਂ ਹੀ ਇਹਦੇ ਵਿੱਚ 10 ਸਾਲ ਪਾਤੇ ਸੀ ਨਾ, 10 ਸਾਲਾਂ ਬਾਅਦ ਜਿਹੜਾ ਵਾ ਉਹ
ਫਿਰ ਉਹਨਾਂ ਨੇ ਦੁਬਾਰਾ ਇਹੋ ਕਦਮ ਚੁੱਕਿਆ ਹਨਾ ਤੇ ਹੁਣ ਚੁੱਕਿਆ ਥੋੜਾ ਵੱਡਾ। ਬਾਕੀ ਹੁਣ ਇਹਦੇ ਵਿੱਚ ਇਹ ਵੀ ਕਮੈਂਟ ਆਉਂਦੀ ਆ ਕਿ ਜਿਹੜਾ ਵਿਪਨ ਵਾ ਉਹ ਆਪਣੀ ਮੰਮੀ ਵੱਲ ਦਾ ਹੀ ਪਹਿਲਾਂ ਉਹਨੇ ਪੂਜਾ ਨੂੰ ਬਾਹਰ ਕੱਢਿਆ ਘਰੋਂ ਹਨਾ ਤੇ ਹੁਣ ਉਹ ਫਿਰ ਉਹਨਾਂ ਵੱਲ ਹੋ ਗਿਆ। ਵੇਖੋ ਪੈਸਾ ਇੱਕ ਐਸੀ ਚੀਜ਼ ਵਾ ਜਿਹਨੂੰ ਵੇਖ ਕੇ ਬੰਦਾ ਹਰੇਕ ਕੋਈ ਲਾਲਚ ਵਿੱਚ ਆ ਜਾਂਦਾ ਵਾ। ਉਹ ਫਿਰ ਭਾਵੇਂ ਉਹਦੀ ਮਾਂ ਹੀ ਹੋਵੇ ਨਾ ਪਿਓ ਹੀ ਹੋਵੇ ਉਹ ਨਹੀਂ ਵਿੰਦਾ। ਜੇ ਉਹਨਾਂ ਕੋਈ ਪੈਸਾ ਉਹਨਾਂ ਕੋਲ ਨਾ 7-8 lakh ਪਿਆ ਹੋਵੇ ਤੇ ਉਹ ਕਿੱਦਾਂ ਰਾਜੂ ਲਾਲਚ ਪੂਰੀ ਬੁਲਾ ਹਨਾ ਉਹ ਫਿਰ ਵਿੰਦਾ ਨੀ ਅੱਗੇ ਰਿਸ਼ਤਾ ਨੀ ਵਿੰਦਾ ਵੀ ਕੀ ਰਿਸ਼ਤਾ ਵਾ ਫਿਰ ਉਹਨੂੰ ਲਾਲਚ ਹੋ ਜਾਂਦਾ ਵਾ ਤੇ ਉਹ ਪੁੱਟ ਲੈਂਦਾ ਕਰ ਬਹੁਤੇ ਰਿਸ਼ਤੇ ਜਿਹੜੇ ਲਾਲਚ ਨੇ ਖਤਮ ਕਰਦੇ ਆ ਇਹ ਦੇਖ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਬਿਲਕੁਲ ਬਿਲਕੁਲ ਤੇ ਬਾਕੀ ਇਹਦੇ ਵਿੱਚ ਹੁਣ ਬੜੇ ਜਣਿਆਂ ਨੂੰ ਇਹਦੇ ਚ ਸਿੱਖਣ ਨੂੰ ਵੀ ਮਿਲਿਆ ਹੋਣਾ ਕੁਛ ਨਾ। ਹਾਂਜੀ ਹਾਂਜੀ ਤੇ ਜਿਹੜਾ ਹੁੰਦਾ ਨਾ ਬੰਦਾ ਆਪਣੇ ਪਰਿਵਾਰ ਦੇ ਵਿੱਚ ਬਹਿਣ ਵਾਲਾ ਉਹ ਲਾਲਚ ਵਿੱਚ ਆ ਤੇ ਜਾਂਦਾ ਵਾ ਪਰ ਫਿਰ ਵੀ ਉਹਨੂੰ ਆਪਣੇ ਘਰ ਦੀ ਵੀ ਟੈਨਸ਼ਨ ਹੁੰਦੀ ਆ। ਹੁਣ ਜਿੱਦਾਂ ਵਿਪਨ ਭਾਜੀ ਹੋਣਾ ਤਾਂ ਮੈਂ ਉਹ ਇਸ ਕਰਕੇ ਜਿਹੜਾ ਕਰੈਕਟਰ ਜਿਹੜਾ ਵਿੱਚ ਚੇਂਜ ਕਰਾਇਆ ਵੀ ਉਹਨਾਂ ਨੂੰ ਫਿਕਰ ਵੀ ਨਾ ਕਰ ਪੂਜਾ ਨਾ ਕਰੀਦਾ ਸਾਥ ਮੈਨੂੰ ਤਾਂ ਦੇਣਾ ਪੈਂਦਾ ਇੱਕ ਪਾਸੇ ਮੇਰੇ ਘਰ ਵਾਲੇ ਦੂਜੇ ਪਾਸੇ ਮੇਰੀ ਮਾਂ ਹੈ ਮੈਨੂੰ ਇਹਦਾ ਜਿਹੜਾ ਹੁੰਦਾ ਇਹ ਤਾਂ ਉਧਰ ਤੋਂ ਆਉਂਦਾ ਤਰਸਾਉਂਦਾ ਹਾਂ 100 ਦੇ ਵਿੱਚੋਂ ਜਿਹੜਾ 30% ਚਲੋ ਉਹਨਾਂ ਹੁੰਦਾ ਹੋਊਗਾ ਤੇ ਬਾਕੀ ਜਿਹੜਾ 70% ਉਹ ਤੇ ਆਪਣੇ ਪਰਿਵਾਰ ਦਾ ਹੀ ਹੋਣਾ ਨਾ ਜਿੱਥੋਂ ਜੰਮਿਆ ਪਲਿਆ ਤੇ ਬਸ ਹੋਰ ਕੁਝ ਕਹਿਣਾ ਵੇ ਅਮਨ ਦਾ ਵਿਆਹ ਕਰ ਦਿੱਤਾ ਹਨਾ ਮੋਸਟਲੀ ਕੁੜੀਆਂ ਦਾ ਵਿਆਹ ਹੋ ਹੀ ਜਾਂਦਾ ਵਾ ਯਾਰ ਤੇ ਮੁੰਡਿਆਂ ਦਾ ਜਿਹੜਾ ਹੁੰਦਾ ਵਾ ਉਹ ਇਹ ਹੋ ਜਾਂਦਾ ਵਾ ਵੀ ਕੁੜੀ ਵਾਲੇ ਫਿਰ ਇਹ ਵੇਖਦੇ ਆ ਵੀ ਮੁੰਡਾ ਕਰਦਾ ਵੀ ਹੈ ਕੋ ਇਹਦਾ ਘਰ ਬਾਹਰ ਬਣਿਆ ਹੈ ਕਿ ਨਹੀਂ ਕੋ ਤੇ ਕੁੜੀਆਂ ਦਾ ਇਹ ਹੋ ਜਾਂਦਾ ਵਾ ਵੀ ਚੱਲ ਕੁੜੀ ਨੂੰ ਲਿਆ ਕੇ ਜਾਣਾ ਹੀ ਹੁੰਦਾ ਆਪਾਂ ਨਾਲੇ ਪਤਾ ਕੀ ਹੁੰਦਾ ਵਾ ਮੁੰਡਾ ਵੱਡਾ ਹੋਵੇ ਭਾਵੇਂ ਛੋਟਾ ਹੋਵੇ ਕੁੜੀ ਦਾ ਜਦੋਂ ਮਰਜ਼ੀ ਵਿਆਹ ਹੋ ਜਾਂਦਾ ਪਹਿਲਾਂ ਹੁੰਦਾ ਮੁੰਡੇ ਨੂੰ ਪਹਿਲਾਂ ਕਰੀਦਾ ਵਾ ਇਹ ਵੀ ਹਨਾ। ਬਾਕੀ ਮਿਲਦੇ ਆ ਆਪਾਂ ਕਿ ਇੱਕ ਹੋਰ ਨਵੀਂ ਸੀਰੀਜ਼ ਦੇ ਨਾਲ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਆਪਾਂ ਕਿੱਦਾਂ ਦੀ ਬਣਾਈਏ ਤੇ ਆਪਾਂ ਜ਼ਰੂਰ ਉਹ ਵਾਲੀ ਸੀਰੀਜ਼ ਦੇ ਉੱਤੇ ਕੰਮ ਕਰਾਂਗੇ ਸਾਰੇ ਜਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।